ਵਾਲੇਕਮ ਜੀ ਵੀਰ ਜੀ, ਕੀ ਹਾਲ ਹੈ? ਠੀਕ ਠਾਕ ਹੋ? ਲੋ ਜੀ ਵੀਰ ਜੀ, ਫਰਾਨ ਸ਼ੇਖ ਵਾਲਾ ਟੂਰਨਾਮੈਂਟ 21 ਮਾਰਚ ਉੱਡਦਾ ਪਿਆ। ਹਾਜੀ ਯਾਸੀਨ ਜੋਈਆ ਇਹ ਮਾਸ਼ਾਅੱਲਾ 7 ਬੱਚੇ ਉਹਨਾਂ ਦੇ ਉੱਡਦੇ ਪਏ ਨੇ। ਠੀਕ ਹੈ ਉਂਝ ਵੱਡਿਆਂ ਵੱਡਾ ਹੀ ਇਹ ਕਬੂਤਰਾਂ ਦਾ ਟੂਰਨਾਮੈਂਟ, ਬਾਕੀ ਇਹਨਾਂ 7 ਹੀ ਬੱਚੇ ਪਾਏ ਨੇ। ਠੀਕ ਹੈ ਮਾਸ਼ਾਅੱਲਾ ਸੁਬਾ ਫਰਾਨ ਸ਼ੇਖ ਵਾਲੇ ਟੂਰਨਾਮੈਂਟ 'ਚ ਉੱਡਦੇ ਪਏ ਨੇ। 6 ਹੈ ਨੇ ਤੇ ਇੱਕ ਹੈ ਹਾਜੀ ਯਾਸੀਨ ਜੋਈਆ। ਇਹ ਮਾਸ਼ਾਅੱਲਾ 7 ਬੱਚੇ, ਮੋਹਰਾਂ ਲੱਗ ਗਈਆਂ। ਪਹਿਲੀ ਛੱਤ ਦੇ ਹਾਲੇ ਮੋਹਰਾਂ ਲੱਗ ਗਈਆਂ ਤੇ ਅੱਗੋਂ ਸਾਰਿਆਂ ਦੇ ਲੱਗਣਗੀਆਂ। ठीक है ਇਹ माशाल्लाह बच्चे ने। ठीक है हाजी यासीन जोइया छत लाल बादशाह सुहावा।